सतनाम श्री वाहे गुरु साहिब जी। सोरठ महला पंजवा, कर पहला ते तुके, एक ओंकार सतगुर प्रसाद, किस हों जाची किस आराधी, जा सब को कीता होसे, जो जो दिसै वड़ा वडेरा, सो सो खाको रल से, निरपाओ निरंकार भाव खंडन, सब सुख नवनिद देसे, किस हों जाची किस आराधी, जा सब को कीता होसे, जो जो दिसै वड़ा वडेरा, सो सो खाको रल से, निरपाओ निरंकार भाव खंडन, सब सुख नव निद देसे, हर जियो तेरी दाती राजा, मानस बपड़ा क्या साला है, क्या तिसका मोहताजा, राहो जिन हर त्याया, सब किछ तिसका, तिसकी भूख गवाए, ऐसा तन दिया सुख दाता, निखुट न कब ही जाए, आनंद पया सुख सहज समाने, सतगुर मेल मलाई, मन नाम जप नाम आराध, आनंद नाम वखाणी, उपदेश सुन साध संतन का, सब चुकी कान जमानी, जिनको कृपाल हुआ प्रभ मेरा, से लागे गुर की बाणी, कीमत कौन करे प्रभ तेरी, तू सर्व जियां दयाला, सब किछ तेरा, सब किछ कीता तेरा वरत है, क्या हम बाल गोपाला, राख ले हो नानक जन तुमरा, जो पिता पूत कृपाला, कीमत कौन करे प्रभ तेरी, तू सर्व जियां दयाला, सब किछ कीता तेरा वरत है,
क्या हम बाल गोपाला राख ले हो नानक जान तुमरा जो पिता पूत कृपाला। वाहेगुरु जी का खालसा वाहेगुरु जी की फतेह। गुरु रूप गुरु की साजी नवाजी गुरु स्वरूप गुरु खालसा सतसंग जी शहीदां दे सरताज सतगुरु अर्जन दे सच्चे पातशाह साडे ते कृपा करके सानू सावधान करदे गुरु के सिखा मंगतियां दा मंगता ना बन। दूसरा बचन पातशाह ने यह कहा है तेनू परिपूर्ण परमात्मा ने इनिया दातां दित्तियां जदों भी तू गल करदा कहिंदा मेरे कोल ऐ है नहीं मेरे कोल ऐ है नहीं उन्हें तेनू इना कुछ दिता है। गिला करन दी बजाय कदे धन्नवाद भी करिया कर। आपां जन्ने बैठे हाँ भावें किसी कोल करोना की भी संपत्ति होवे आपां जदों भी कदे गल करदे हां आपां कहिंदे जी सानू आ नहीं दिता रब ने ते जिन्ना कुछ दिता है कदे उहदे वास्ते भी शुकराना करिया करिए भई वाहिगुरु तेरा धन्नवाद। तीसरी गल पातशाह ने यह कही है कि यह अवस्था बननी खेड नहीं यह उस मनुख की अवस्था बन सकती है जिन्ना मन करके नाम नू जपया है उहदी आराधना कीती है और अपने आप नू नमाणे ते नताणे समझदे ने ये मनुख ओहो ही कह सकता है जिहदी अवस्था मानसिक इस तौर पर बन जाए। इस पक्ष नू जिवें सतगुरु पातशाह ने उजागर किया है आपां विचार करनी है पर नाल एक मैं लफज किया शहीदां दे सरताज। मैनू किसी गुरमुख प्यारे ने फोन किया बाहरों ज्ञानी जी मैं ग्रंथी सिंह हाँ ते मैनू किसी प्रेमी ने पूछया भी भाई तुसीं कहिंदे जे गुरु अर्जन देव शहीदां दे सरताज ने ते शहीद तां सुकरात भी होए ईसा जी भी नहीं होए शमश तबरेज भी होया मनसूर भी होया लेकिन तुसीं गुरु अर्जन देव सच्चे पातशाह नूं सरताज क्यों कहिंदे हो। ये गुरमुख आपां भी कहिंदे आ ते आपां नूं जे कोई सवाल करे ते आपां उहदा जवाब की देना है। शहीद मनसूर जी भी होए ने शहीद समत तबरेज भी होया शहीद सुकरात जी भी होए ने शहीद ईसा जी भी ने पर फर्क केवल इन्ना है गुरु अर्जन के सच्चे पातशाह ने तत्ती तवी ते बैठ के आख्या तेरा किया मीठा लागे है। मनना तो सारिआं नूं पैंदा है पर आपां मिठा करके नहीं मनदे। मिठा करके मनन की गल सतगुरु अर्जन के सच्चे पातशाह ने कही ते आपां तां कहिंदे शहीदां दे सरताज। ਉਹ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬੋਇਥ ਸ਼ਾਂਤੀ ਦੇ ਪੁੰਜ ਜਿਵੇਂ ਇਸ ਪਾਵਨ ਸ਼ਬਦ ਵਿੱਚ ਕਿਰਪਾ ਕਰਨਗੇ ਸਿਲਸਿਲੇਵਾਰ ਸਰਵਣ ਕਰੋ ਤੇ ਮਨ ਦੀ ਇਕਾਗਰਤਾ ਲਈ ਉਪਰਾਲਾ ਕਰੀਏ। ਸਾਰੇ ਗੱਜ ਕੇ ਬੋਲੋ ਸਤਨਾਮ ਵਾਹਿਗੁਰੂ। ਹਾਂਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਰਾਗਾਂ ਦੇ ਮੁਤਾਬਕ ਸੋਰਠ ਰਾਗ ਨਹੀਂ ਹੈ
ਜਦੋਂ ਵੀ ਰਾਗੀ ਸਿੰਘਾਂ ਵੀਰਾਂ ਨੇ ਇਹਦਾ ਕੀਰਤਨ ਕਰਨਾ ਹੈ ਉਹਨਾਂ ਨੂੰ ਹਦਾਇਤ ਹੈ ਭਾਈ ਤੁਸੀਂ ਪਹਿਲੇ ਕਰ ਸੁਰਤਾਲ ਵਿੱਚ ਇਹਦਾ ਕੀਰਤਨ ਕਰਨਾ। ਸਤਿਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ 'ਚ 17 ਘਰਾਂ ਦਾ ਜ਼ਿਕਰ ਹੈ, 17 ਘਰਾਂ ਦਾ। ਇਹਦਾ ਅੰਤਰੀਵ ਅਰਥ ਸਾਡੇ ਸੰਪਰਦਾਇ ਬਜ਼ੁਰਗ ਗਿਆਨੀਆਂ ਨੇ ਕੀਤਾ ਹੈ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਪੰਜ ਪ੍ਰਾਣ, 16ਵਾਂ ਮਨ ਤੇ 17ਵੀਂ ਬੁੱਧੀ। ਇਹ ਤੇਰੀ ਸਫਲੀ ਹੋ ਜਾਏਗੀ ਜਦੋਂ ਗੁਰੂ ਕੇ ਘਰ ਵਿੱਚ ਰਹੇ ਤਾਂ। ਕਰਦੇ ਅਨੰਤ ਅਰਥ ਕੀਤੇ ਗੁਰਮੁਖਾਂ ਨੇ। ਆਪਾਂ ਰਾਤ ਨੂੰ ਸੌਣ ਲੱਗਿਆਂ, ਬਰਾਜਣ ਲੱਗਿਆਂ, ਸੋਹਲੇ ਦਾ ਪਾਠ ਕਰਦੇ, ਉੱਥੇ ਉਹਦਾ ਛੇ ਘਰ, ਛੇ ਗੁਰ, ਛੇ ਉਪਦੇਸ਼, ਉੱਥੇ ਘਰ ਦਾ ਅਰਥ ਹੈ ਸ਼ਾਸਤਰ। ਲੇਕਿਨ ਇੱਥੇ ਘਰ ਦਾ ਅਰਥ ਹੈ ਸੁਰਤਾਲ। ਜਦੋਂ ਵੀ ਰਾਗੀ ਸਿੰਘਾਂ ਨੇ ਇਹ ਸ਼ਬਦ ਦਾ ਕੀਰਤਨ ਕਰਨਾ ਹੈ, ਉਹਨਾਂ ਨੂੰ ਮੇਰੇ ਪਾਤਸ਼ਾਹ ਦਾਇਦ ਕਰਦੇ ਗੁਰਮੁਖੋ ਪਹਿਲੇ ਘਰ ਸੁਰਤਾਲ ਵਿੱਚ ਰਹਿਣਾ। ਤੇ ਤੁਕੇ ਤੋਂ ਭਾਵ ਇਹ ਸ਼ਬਦੀਆਂ ਜਿੰਨੀਆਂ ਵੀ ਪੌੜੀਆਂ ਨੇ ਉਹਦੀਆਂ ਤਿੰਨ ਤਿੰਨ ਤੁਕਾਂ ਹਨ। ਇਸ ਕਰਕੇ ਸੰਕੇਤ ਦਿੱਤਾ ਹੈ ਕਿ ਇਹ ਸ਼ਬਦ ਤਿੰਨ ਤਿੰਨ ਤੁਕਾਂ ਆਉਣਗੀਆਂ, ਅਥਵਾ ਬਹੁਤੇ ਹੋਣ ਕਰਕੇ, ਬਹੁ ਵਜਨ ਕਰਕੇ ਉਹਨਾਂ ਤਿੰਨ ਤੁਕਾਂ ਲਿਖਾਉਣਾ ਕੀਤਾ। ਇੱਕ ਓਅੰਕਾਰ, ਪਰਮਾਤਮਾ ਇੱਕ ਹੈ, ਇਹਨੂੰ ਕਹਿੰਦੇ ਨੇ ਅਦਵੈਤ ਰੂਪੀ ਬ੍ਰਹਮ। ਜੋ ਵੀ ਗੁਰਮੁਖ ਜਨ ਇਹਦਾ ਉਚਾਰਨ ਕਰਦੇ ਨੇ ਉਹਨਾਂ ਦੀ ਰੱਖਿਆ ਕਰਦਾ ਹੈ। ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਸ਼ੰਕਾਵਾਦੀ ਸ਼ੰਕਾ ਕਰਦਾ ਵੀ ਗਿਆਨੀ ਜੀ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਰੋਜ਼ਾਨਾ ਹੁਕਮਨਾਮੇ ਚ ਆਉਂਦਾ ਹੈ, ਇਹ ਛੱਡ ਦਿਆ ਕਰੋ, ਇਹਦੇ ਅਰਥਾਂ ਦੀ ਕੀ ਲੋੜ ਹੈ। ਅਸੀਂ ਇਹ ਅੰਦਾਜ਼ਾ ਲਾਉਂਦੇ ਹਾਂ ਵੀ ਤੁਹਾਨੂੰ ਹੁਕਮਨਾਮੇ ਦੇ ਅਰਥ ਨਹੀਂ ਆਉਂਦੇ, ਇਵੇਂ ਟਾਈਮ ਪਾਸ ਕਰ ਲਈ ਤੁਸੀਂ ਰੋਜ਼ਾਨਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦੇ ਅਰਥ ਕਰਦੇ ਹੋ। ਸ਼ੰਕਾਵਾਦੀ ਦਾ ਸ਼ੰਕਾ, ਉਹਦਾ ਜਵਾਬ ਇਹ ਗੁਰਮੁਖਾ, ਤੂੰ ਰੋਜ਼ਾਨਾ ਆਪਣੇ ਪਿਤਾ ਨੂੰ ਬਾਪੂ ਜੀ ਕਹਿਣਾ, ਤੇ ਕਦੇ ਇਹ ਕਿਹਾ ਵੀ ਮੈਂ ਤੈਨੂੰ ਕੱਲ੍ਹ ਵੀ ਬਾਪੂ ਕਿਹਾ ਸੀ ਅੱਜ ਨਹੀਂ ਕਹਿਣਾ। ਤੂੰ ਰੋਜ਼ਾਨਾ ਪਾਣੀ ਪੀਣਾ ਤੇ ਰੋਟੀ ਖਾਣਾ ਹੈ, ਕਦੇ ਆਖਿਆ ਵੀ ਅੱਜ ਮੈਂ ਪਾਣੀ ਪੀਤਾ, ਕੱਲ੍ਹ ਪੀਤਾ ਤੇ ਅੱਜ ਨਹੀਂ ਪੀਣਾ। ਇਹ ਮੰਗਲ ਜਿਹੜਾ ਨਾ ਉਹਦੀ ਵਡਿਆਈ ਹੈ ਪਰਮਾਤਮਾ ਦੀ, ਉਹਦੀ ਵਡਿਆਈ ਕਰਕੇ ਅਸੀਂ ਆਪਣੇ ਤਨ ਨੂੰ ਸਫਲਾ ਕਰਨਾ ਹੈ। ਜੇ ਸੱਚ ਪੁੱਛੋ ਤੇ ਮੈਨੂੰ ਸੌ ਸਾਖੀ ਦਾ ਦ੍ਰਿਸ਼ਟਾਂਤ ਚੇਤੇ ਆ ਗਿਆ, ਉੱਥੇ ਲਿਖਿਆ ਬਕਾਇਦਾ, ਮੈਂ ਪੜ੍ਹਿਆ। ਕਲਗੀਧਰ ਪਾਤਸ਼ਾਹ ਕਹਿੰਦੇ ਵੀ ਸੰਗੋ, ਤੁਹਾਡੇ ਚੋਂ ਕੋਈ ਗੁਰਮੁਖ ਉੱਠੇ ਜਿਹੜਾ ਮੈਨੂੰ ਘੋੜੇ ਤੇ ਚੜ੍ਹਦਿਆਂ ਚੜ੍ਹਦਿਆਂ ਸਾਰੀ ਗੁਰਬਾਣੀ ਦਾ ਤਾਤਪਰ ਸੁਣਾ ਦੇ। ਜਿਹੜੇ ਕਹਿੰਦੇ ਨੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਦੀ ਕੀ ਲੋੜ ਹੈ, ਇਹਦੇ ਰੋਜ਼ਾਨਾ ਅਰਥ ਨਾ ਕਰਿਆ ਕਰੋ। ਕੱਲ੍ਹ ਨੂੰ ਤੁਸੀਂ ਇਹ ਵੀ ਕਹੋਗੇ ਵੀ ਗਣਤੀ ਸਿੰਘ ਦਾ ਪਾਠ ਵੀ ਨਾ ਕਰੇ ਕਿਉਂਕਿ ਸਾਨੂੰ ਆਉਂਦਾ ਹੈ, ਇਹ ਵੀ ਆਖ ਸਕਦੇ ਹਾਂ ਆਪਾਂ ਵੀ ਭਾਈ ਸਾਹਿਬ ਜੀ ਮੈਂ ਟਾਈਮ ਵੇਸਟ ਹੁੰਦਾ, 45 ਮਿੰਟ ਦਾ ਕਥਾ ਦਾ ਟਾਈਮ ਹੈ, ਅਤੇ ਗਣਤੀ ਸਿੰਘ ਨੂੰ ਕਿਹਾ ਕਰੋ ਵੀ ਇਹ ਵੀ ਨਾ ਪਾਠ ਕਰੇ। ਭਲਿਓ ਪੁਰਸ਼ੋ, ਇੱਕ ਓਅੰਕਾਰ ਸਤਿਗੁਰ ਪ੍ਰਸਾਦ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦਾ ਸਾਰਾਂਸ਼ ਹੈ, ਨਿਚੋੜ ਹੈ। ਗੁਰਦੇਵ ਕਹਿੰਦੇ ਤੁਹਾਡੇ ਚੋਂ ਕੋਈ ਗੁਰੂ ਕਾ ਲਾਲ ਉੱਠੇ ਜਿਹੜਾ ਸਮੁੱਚੀ ਬਾਣੀ ਸਾਨੂੰ ਘੋੜੇ ਤੇ ਚੜ੍ਹਦਿਆਂ ਚੜ੍ਹਦਿਆਂ ਸੁਣਾ ਦੇ। ਗੁਰੂ ਕੀ ਰਹਿਮਤ ਨੂੰ ਪ੍ਰਾਪਤ ਕਰਨ ਵਾਲੇ ਗੁਰਸਿੱਖ ਨੇ ਗਲ 'ਚ ਪੱਲਾ ਪਾਇਆ, ਆਪਾਂ ਪਰਨਾ ਪਾ ਰਹੇ ਹਾਂ ਨਾ। ਅੱਜ ਕੱਲ੍ਹ ਸਾਡਾ ਭਾਈਚਾਰਾ ਇਹਨੂੰ ਵਾਧੂ ਸਮਝਣ ਲੱਗ ਪਿਆ, ਵਾਧੂ। ਗਿਆਨੀ ਜੀ ਕਥਾ ਕਰਨ ਦੇ ਮੌਕੇ ਪਰਨਾ ਪਾਉਣਗੇ ਤੇ ਜਾਂਦਿਆਂ ਸਰ ਪਰਨਾ ਵਗਾ ਕੇ ਮਾਰਨਾ ਵੀ ਭਾਰ ਲੱਥਾ। ਰਾਗੀ ਸਿੰਘ ਵੀ ਵਾਜੇ ਦੇ ਨਾਲ ਹੀ ਰੱਖਦੇ ਵੀ ਜਿੰਨਾ ਕਦ ਕੀਰਤਨ ਕਰਾਂਗੇ ਉਦੋਂ ਤੈਨੂੰ ਕੱਢ ਲਾਂਗੇ, ਤੂੰ ਵਾਜੇ ਨਾਲ ਸੁਰਾਂ ਮੇਲੀ ਚੱਲ, ਸਾਨੂੰ ਭਾਰਾ ਲੱਗਦਾ ਹੈ।
ਇਹ ਗਲ ਚ ਪਰਨਾ ਪਾਉਣਾ ਵੀ ਇੱਕ ਮਹਾਨ ਚੀਜ਼ ਹੈ। ਗਲ ਚ ਪੱਲਾ ਪਾ ਕੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਪਾਤਸ਼ਾਹ ਸੀ ਤੇਰੇ ਗੁਲਾਮ, ਤੂੰ ਸਾਡਾ ਮਾਲਕ। ਗਲ ਚ ਪੱਲਾ ਪਾ ਕੇ ਅਰਦਾਸ ਕਰਨੀ ਇਹ ਨਿਮਰਤਾ ਦਾ ਪ੍ਰਤੀਕ ਹੈ। ਅੱਜ ਸਾਨੂੰ ਇਹ ਪਰਨਾ ਭਾਰੀ ਲੱਗਦਾ, ਭਾਰੀ। ਦੂਜਾ, ਜਦੋਂ ਵੀ ਅਸੀਂ ਗੁਰੂ ਕੀ ਬਾਣੀ ਦਾ ਪਾਠ ਕਰਦੇ ਹਾਂ, ਕਥਾ ਕਰਦੇ ਹਾਂ, ਤੇ ਸਰੀਰ ਹੈ ਮੂੰਹ ਦੇ ਵਿੱਚੋਂ ਕਿਸੇ ਮੌਕੇ ਥੁੱਕ ਵਗ ਸਕਦੀ, ਤੇ ਉਹਦੇ ਤੇ ਕੰਟਰੋਲ, ਤਾਂ ਕਿ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਸਤਿਕਾਰ ਕਾਇਮ ਰਹੇ। ਮਾਡਰਨ ਹੋਣਾ ਮਾੜੀ ਬਾਤ ਨਹੀਂ, ਲੇਕਿਨ ਮੂਲ ਨਾਲੋਂ ਟੁੱਟੀਏ ਨਾ ਆਪਾਂ। ਗਲ ਚ ਪੱਲਾ ਪਾ ਕੇ ਅਰਦਾਸ ਕਰਨੀ, ਪਾਤਸ਼ਾਹ ਮੈਂ ਤੇਰਾ ਗੁਲਾਮ ਹਾਂ। ਕਹੋ ਕਬੀਰ, ਗੁਲਾਮ ਘਰ ਕਾ ਜੀਆਏ ਭਾਵੇਂ ਮਾਰ, ਇਹ ਤੇਰੀ ਮਰਜ਼ੀ ਵੀ ਤੂੰ ਮੈਨੂੰ ਜਿੰਦਾ ਰੱਖਣਾ, ਤੂੰ ਮੈਨੂੰ ਮਾਰਨਾ, ਤੇਰੀ ਮੌਜ ਹੈ, ਲੇਕਿਨ ਮੈਂ ਤੇਰਾ ਗੁਲਾਮ ਹਾਂ। ਗੁਰੂ ਕੇ ਪਿਆਰੇ ਨੇ ਗਲ ਚ ਪੱਲਾ ਪਾਇਆ, ਪਾਤਸ਼ਾਹ ਘੋੜੇ ਦੇ ਰਕਾਬ ਤੇ ਚਰਨ ਰੱਖਣ ਲੱਗੇ। ਉਹ ਸਿੰਘ ਨੇ ਆਖਿਆ, ਜੀ ਇੱਕ ਓਂਕਾਰ ਸਤਿਗੁਰ ਪ੍ਰਸਾਦ। ਕਲਗੀਧਰ ਪਾਤਸ਼ਾਹ ਨੇ ਘੁੱਟ ਕੇ ਜੱਫੀ ਪਾ ਲਈ, ਕਹਿੰਦੇ ਸਿੰਘਾ ਤੂੰ ਗੁਰਮਤਿ ਨੂੰ ਸਮਝ ਲਿਆ ਹੈ। ਇਸ ਪ੍ਰਕਾਰ ਗੁਰਮੁਖੋ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਸਾਰੀ ਬਾਣੀ ਦਾ ਨਿਚੋੜ ਇੱਕ ਓਂਕਾਰ ਸਤਿਗੁਰ ਪ੍ਰਸਾਦ ਹੈ। ਪਰਮਾਤਮਾ ਇੱਕ, ਉਹਦੇ ਅੰਦਰ ਕਿਸੇ ਪ੍ਰਕਾਰ ਦੀ ਦਵਾਇਤ ਨਹੀਂ। ਉਹਦਾ ਨਾਂ ਲਏਗਾ ਗੁਰਮੁਖਾ, ਤੇਰਾ ਭਲਾ ਹੋ ਜਾਏਗਾ, ਪਰ ਇਸ ਪਾਸੇ ਲੱਗੇਗਾ ਕਦੋਂ, ਜਦੋਂ ਸੱਚੇ ਗੁਰੂ ਨੇ ਮਿਹਰ ਕਰ ਦਿੱਤੀ। ਉਹਦੀ ਕਿਰਪਾ ਤੋਂ ਬਿਨਾਂ ਏਕ ਓਂਕਾਰ ਨੂੰ ਕਹਿਣਾ ਵੀ ਔਖਾ ਹੈ। ਉਹਦੀ ਕਿਰਪਾ ਹੋਵੇ ਨਾ, ਜਿਵੇਂ ਗੁਰਬਾਣੀ ਦੀ ਪੰਕਤੀ, ਨਾਮ ਕੀ ਬੇੜਾ ਪੈ ਪੈ ਸੋਇਆ, ਬੁਰੇ ਕਾਮ ਕੋ ਊੜ ਖਲੋਇਆ। ਜਦੋਂ ਬੁਰਾ ਕੰਮ ਕਰਨਾ ਨਾ, ਕਹਿੰਦਾ ਪਿੱਛੇ ਹੋ ਜਾਓ, ਤੁਹਾਥੋਂ ਨਹੀਂ ਹੋਣਾ, ਮੈਂ ਕਰਦਾ ਹੈ। ਜਦੋਂ ਚੰਗਾ ਕੰਮ ਕਰਨਾ, ਉਦੋਂ ਸਾਡਾ ਦਿਲ ਨਹੀਂ ਕਰਦਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਤਾਂ ਹੀ ਇਹ ਮਨੁੱਖ ਇੱਕ ਨਾਲ ਜੁੜ ਸਕਦਾ ਹੈ, ਉਹਦਾ ਆਰਾਧਨ ਕਰ ਸਕਦਾ ਹੈ, ਕਿਉਂਕਿ ਇਹ ਇੱਕ ਓਂਕਾਰ ਦੁੱਖਾਂ ਦਾ ਹਾਰਕ ਹੈ। ਕਿਸ ਹਾਂ ਜਾਚੀ ਕਿਸ ਆਰਾਧੇ, ਪਰਿਪੂਰਨ ਪਰਮਾਤਮਾ ਇਹਦੇ ਅਰਥ ਕਰਨ ਲੱਗਿਆ। ਗਿਆਨੀ ਜਨ ਇਉਂ ਅਰਥ ਪੜਾਉਂਦੇ ਨੇ, ਜੋ ਜੋ ਦੀਸੇ ਵੱਡਾ ਵਡੇਰਾ, ਕੇਵਲ ਇਹਨੂੰ ਕਹਿੰਦੇ ਨੇ ਅਨਵੇਂ ਕਰਕੇ ਅਰਥ ਕਰਨੇ। ਜੋ ਜੋ ਦੀਸੇ ਵੱਡਾ ਵਡੇਰਾ, ਸੋ ਸੋ ਖਾਕੂ ਰਲਸੇ। ਜਿੰਨੇ ਵੀ ਆਪਣੇ ਆਪ ਨੂੰ ਵੱਡੇ ਖਵਾਉਂਦੇ ਨੇ, ਵੱਡੇ ਹੋ ਗਏ, ਮਿੱਟੀ ਨਾਲ ਮਿੱਟੀ ਹੋ ਗਏ। ਇਸ ਕਰਕੇ ਬਾਲਕਾ, ਜਿਹੜੇ ਖੁਦ ਮਿੱਟੀ ਨਾਲ ਮਿੱਟੀ ਹੋ ਗਏ, ਮੈਂ ਉਹਨਾਂ ਕੋਲੋਂ ਕੀ ਮੰਗਾਂ। ਕਿਸ ਹਾਂ ਜਾਚੀ ਕਿਸ ਆਰਾਧੀ, ਜਾਚੀ ਤੋਂ ਭਾਵ ਜਾਚਨਾ ਕਰਨਾ, ਮੰਗਣਾ, ਔਰ ਮਨ ਕਰਕੇ ਉਹਦੀ ਚਿਤਵਨੀ ਕਰਨੀ, ਉਹਨੂੰ ਆਰਾਧਨ ਕਹਿੰਦੇ ਨੇ। ਹੇ ਮੇਰੇ ਮਾਲਕਾ, ਹੇ ਵਾਹਿਗੁਰੂ, ਮੈਂ ਕਿਹਦੀ ਅੱਗੇ ਜਾ ਕੇ ਮੰਗਣਾ ਕਰਾਂ, ਕਿਹਦੀ ਆਰਾਧਨਾ ਕਰਨਾ ਕਰਾਂ, ਕਿਉਂ ਜਾ ਸਭ ਕੋ ਕੀਤਾ ਹੋਸੇ। ਜੋ ਕੁਝ ਵੀ ਹੈ, ਜੋ ਤੂੰ ਕੀਤਾ ਨਾ, ਜੋ ਤੂੰ ਕਰਨਾ, ਉਹ ਹੀ ਹੋਵੇਗਾ। ਜੋ ਜੋ ਦੀਸੈ ਵੱਡਾ ਵਡੇਰਾ, ਜਿੰਨੇ ਵੀ ਆਪਾਂ ਵੱਡੇ ਵੱਡੇ ਵੇਖ ਰਹੇ ਹਾਂ, ਸੋ ਸੋ ਖਾਕੂ ਰਲਸੇ। ਜਿਹੜੇ ਪਹਿਲਾਂ ਸਨ ਉਹ ਵੀ ਖਾਕ ਨਾ ਰਲ ਗਏ, ਜਿਹੜੇ ਹੁਣ ਨੇ ਇਹ ਵੀ ਖਾਕ ਨਾ ਰਲ ਜਾਣਗੇ। ਆਉਣ ਵਾਲੇ ਸਮੇਂ ਵਿੱਚ ਵੀ ਕਈਆਂ ਨੇ ਆਉਣਾ, ਉਹਨਾਂ ਵੀ ਖਾਕ ਵਿੱਚ ਰਲਣਾ ਹੀ ਰਲਣਾ ਹੈ। ਆਪਾਂ ਗੁਰਮੁਖੋ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਦਸਮ ਪਾਤਸ਼ਾਹ ਮਹਾਰਾਜ ਜੀ ਦੀ ਰਹਿਮਤ ਸੋਈਆਂ ਦਾ ਪਾਠ ਕਰਦੇ ਆ, ਅੰਮ੍ਰਿਤ ਸੋਈਏ। ਜਦੋਂ ਗੁਰੂ ਕੇ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦਾ ਬਾਟਾ ਤਿਆਰ ਕਰਦੇ ਨੇ, ਉਦੋਂ ਉਹ ਦਸ ਸਵਈਆਂ ਦਾ ਪਾਠ ਕਰਦੇ ਨੇ, ਤੋਏ ਪ੍ਰਸਾਦ ਸਵਈਏ।
उत्थे कसोईया आप रोजाना पढ़ने माते मतंग जरे जर संग अनूप अतंग सरंग सवारे कोट तरंग कुरंग से कूदत पौन के गौन को जात नवारे भारी भजान के भूप भली बिद न्यावत सीस ना जात बिचारे एते भय तो कां पै भूपत अंत को नागे ही पाए पधारे। अर्थ बहुत स्पष्ट ने। मस्ते हुए हाथी उन्हां दे दरवाजे अगे खलोते हुए सन और उन्हां कोल इन्ने कीमती घोड़े सन जिन्हां ते सुनहरी काठियां पईआं ने सुनहरी काठियां और इन्ने तेज दौड़दे सन हवा पिछे रह जांदी। ओह मस्ते हुए हाथियां दे मालक सुनहरी काठियां दे नाल जिन्हां दे घोड़े शिंगारे सन होया कि उन्हां नूं आखर कर जमां दी कर जाणा पिया। माते मतंग जरे जर संग अनूप अतंग सरंग सवारे कोट तरंग कुरंग से कूदत पौन के गौन को जात नवारे भारी भजान के भूप भली बिद न्यावत सीस ना जात बिचारे। उन्हां दीआं बाहवां बड़ियां मजबूत सन जदों चलदे सन नाल आदमी चलदे लोकी उन्हां दे पैरी पैंदे सन भारी भजान के भूप भली बिद न्यावत सीस ना जात बिचारे। जदों भी उन्हां नूं किसे वेखना ते उन्हां दे अगे सिर लोकां ने सिर झुकाउणा और उन्हां दे इन्ने बंदी पैरी पैंदे सन भी गिणे नहीं जांदे सानू चेता ही नहीं। पर आखिरकार वह भी जमा दे घर नूं गए। उही सिद्धांत इस पंक्ति विच जो जो दिसे वड्डा वडेरा सो सो खाकू रलसी। जिन्ने भी असीं अपने आप नूं वड्डे खवाउणे हाँ जां खवाउंदे सन जां अखवाउणगे आखिरकार इहो तन ढेरी थीसी जिहड़ा इह तन है मिट्टी दी ढेरी बन जाएगा। निरपाओ निरंकार भाव खंडन परिपूर्ण परमात्मा ना उन्हों किसी का डर नहीं ते ना उदा आकार है ना कोई शक्ल है। जिस जिस रूप विच किसी ने आराधना की उन्हां ओ रूप प्रगट करके उन्हों संतुष्ट किया। साडे इतिहास में कथा उहदी तुहानूं कितें पटना साहिब जाण दा मौका मिलिया वे जां जाओ तख्त साहिब तों केवल ते केवल दो फरलांगां दे उपर एक छोटा जिहा मंदर बनिया पंडित शिवदादा। हुण पता नहीं वड्डा हो गया बिल्कुल छोटा सी। उहदा इतिहास उत्थे इह दसदे ने कि दसम पातशाह महाराज की जो बाल अवस्था उस मौके उत्ते शिवदत्त नाम का पंडित नाल गंगा वगदी इशनान करता उन्हें फुरना किया भी गोबिंद राय तेनू लोग परमेश्वर का अवतार मन समझते ने ते नाम दे मुताबक ही तेरा अर्थ है भी तू रब राजा है। गोबिंद कहिंदे रब नू राज तू भाव राजा। लोगों ने कहा तो है तो सुनिया मैं भी है मैं तो मन्नांगा जे तू राम रूप होके दर्शन देता। ये पटना साहब का इतिहास है। मेरे कलगीधर पातशाह मालक बालकां नाल खेड़दे गए ते पंडित शिवदा दी अखां ते हाथ रख के कहण लगे पंडित जी नाले कहिंदे राम देखना ते नाले अखां मीटियां ने दो गल्लां किवें होणगियां। उस पंडित शिवदत्त जी ने नेत्रां नूं खोलिया ते मेरे कलगीधर पातशाह ने पंडित शिवदत्त नूं राम रूप होके दर्शन दिते। वैसे उस परमात्मा का अपना एक कोई रूप नहीं
ਆਪਾਂ ਰੋਜ਼ਾਨਾ ਨਿਤਨੇਮ ਪੜ੍ਹਦੇ ਹਾਂ, ਪਾਠ ਕਰਦੇ ਹਾਂ। ਚੱਕਰ ਚੇਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਭੇਵ ਕੋ ਕਹਿ ਨਾ ਸਕਤ ਕਿਹ। ਉਹਦਾ ਕਿਹੋ ਜਿਹਾ ਰੰਗ ਰੂਪ ਹੈ ਉਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ। ਕਾਰ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ, ਭਾਵ ਖੰਡਨ ਜਿਹੜਾ ਉਹਦਾ ਬਣ ਗਿਆ ਨਾ ਉਹਨੂੰ ਮੁੜ ਕੇ ਡਰ ਨਹੀਂ ਜਿਉਂਦਾ। ਸਾਨੂੰ ਪਤਾ ਚੱਲੇ ਨਾ ਵੀ ਅਗਲੇ ਬਾਜ਼ਾਰ ਵਿੱਚ ਸਾਡਾ ਕੋਈ ਬੰਦੇ ਚਾਰ ਗਲ ਪੈਣ ਲਈ ਬੈਠੇ ਨੇ ਤੇ ਆਪਾਂ ਰਾਹ ਛੱਡ ਜਾਂਗੇ। ਲੇਕਿਨ ਹਰਿਮੰਦਰ ਸਾਹਿਬ ਦੇ ਗ੍ਰੰਥੀ ਜਿਨ੍ਹਾਂ ਨੂੰ ਆਪਾਂ ਹੁਣ ਸਤਿਕਾਰਨ ਸਿੰਘ ਸਭ ਕਹਿੰਦੇ ਹਾਂ, ਬਾਬਾ ਮਨੀ ਸਿੰਘ, ਉਹਨਾਂ ਦੇ ਗੁੜ ਤੇ ਜਲਾਦ ਨੇ ਵਾਰ ਕੀਤਾ ਤੇ ਕਹਿੰਦੇ ਭਲਿਆ